ਸਤਿ ਸ੍ਰੀ ਅਕਾਲ, ਜੈ ਹਿੰਦ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਆਪਣੀ ਕੌਮ ਦੇ ਨਾਲ ਤੇ ਆਪਣੇ 4-5 ਭਰਾਵਾਂ ਨਾਲ ਕੁਝ ਗੱਲਾਂ ਕਰਨੀਆਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕੁਝ ਗੱਲਾਂ ਦੱਸਣੀਆਂ ਚਾਹੁੰਦਾ। ਇਹ ਨਾ ਇੱਕ ਰਿਵਾਜ ਬਣਿਆ ਹੋਇਆ ਵਾ, ਸਿਰਫ ਆਪਣੇ ਮੁੰਡਿਆਂ 'ਚ ਨਹੀਂ, ਆਪਣੇ ਪੰਜਾਬੀਆਂ 'ਚ ਤੇ ਸਿੱਖਾਂ 'ਚ ਨਹੀਂ, ਦੁਨੀਆ ਦੇ ਹਰ ਪਾਸੇ, ਮੁਸਲਮਾਨਾਂ 'ਚ ਵੀ, ਕਿ ਜਿਹਨੂੰ ਕੋਈ ਕੰਮ ਕਰਨਾ ਨਾ ਲੱਭੇ, ਉਹ ਮੁੰਡਾ ਜਾਂ ਕੁੜੀ ਕੀ ਕਰਦੇ ਆ, ਉਹ ਬਹੁਤ ਹੀ ਜ਼ਿਆਦਾ ਨਾ ਧਾਰਮਿਕ ਬਣ ਜਾਂਦੇ ਆ, ਰਿਲੀਜੀਅਸ ਬਣ ਜਾਂਦੇ ਆ। ਜਿਵੇਂ ਯੂਕੇ 'ਚ ਵੀ ਇੱਕ ਹੈਗਾ ਅਲੀ ਦਾਵਾ ਨਾਮ ਦਾ ਚੈਨਲ, ਉਹ ਮੁੰਡਾ ਪਹਿਲਾਂ ਕੁਝ ਨਹੀਂ ਸੀਗਾ, ਉਹਨੇ ਕੀ ਕੀਤਾ, ਉਹਨੂੰ ਸਮਝ ਆ ਗਈ ਕਿ ਉਹਦੀ ਕੌਮ ਹੈਗੀ ਆ ਭੇਡਾਂ, ਤੇ ਉਹਨੇ ਇੱਕ ਪ੍ਰੋਡਕਟ ਬਣਾਇਆ ਕਿ ਬਹੁਤ ਹੀ ਗਾਜ਼ੀ ਟਾਈਪ ਦਾ ਇੰਟਰਨੈਟ ਤੇ ਵਾਰੀਅਰ ਮੁਸਲਿਮ, ਐਂਡ ਗੈਸ ਵਾਟ, ਉਹਦੀ ਦੁਕਾਨ ਚੱਲ ਪਈ, ਲੋਕਾਂ ਨੂੰ ਉਹਦਾ ਪ੍ਰੋਡਕਟ ਪਸੰਦ ਆਇਆ, ਪੀਪਲ ਲਾਈਕਡ ਹਿਸ ਪ੍ਰੋਡਕਟ। ਸੋ ਇਹ ਸੇਮ ਚੀਜ਼ ਆਪਣੇ ਵੀ ਹੈ। ਅੱਜ ਗੱਲ ਕਰਾਂਗੇ ਸਭ ਤੋਂ ਪਹਿਲਾਂ ਤਾਂ ਇਸ ਬਾਈ ਦੀ। ਇਹਨਾਂ ਦੇ YouTube ਚੈਨਲ ਦਾ ਨਾਮ ਹੈ ਪੰਜਾਬ ਸਿਆਂ। ਇਹਨਾਂ ਦੇ ਵੀ ਸਿਰ ਤੇ ਪਹਿਲਾਂ ਕੇਸ਼ ਨਹੀਂ ਸੀ ਹੁੰਦੇ, ਮਤਲਬ ਕਿ ਮੇਰੇ ਵਰਗੇ ਹੁੰਦੇ ਸੀ। ਫਿਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਵੀ ਪ੍ਰੋਡਕਟ ਇੱਕ ਰਿਲੀਜ਼ ਕੀਤਾ, ਬੜਾ ਕਾਮਨ ਪ੍ਰੋਡਕਟ ਹੈ ਆਪਣੇ, ਕਿਉਂਕਿ ਇਹਨਾਂ ਨੂੰ ਵੀ ਪਤਾ ਸੀ ਕਿ ਮੇਰੀ ਹੈਗੀ ਆ ਭੇਡਾਂ ਦੀ ਕੌਮ ਤੇ ਭੇਡਾਂ ਪਿੱਛੇ ਲੱਗਣਗੀਆਂ। ਸੋ ਇਹਨਾਂ ਨੇ ਕੀ ਕੀਤਾ, ਜੋ ਸਭ ਤੋਂ ਈਜ਼ੀ ਆ, ਇਹਨਾਂ ਨੇ ਅੰਮ੍ਰਿਤ ਛਕਿਆ ਤੇ ਇਹ ਖਾਲਸਾ ਬਣ ਗਏ। ਤੇ ਫਿਰ ਆਪਾਂ ਵੇਖ ਹੀ ਸਕਦੇ ਆ ਇਹਨਾਂ ਦਾ YouTube ਚੈਨਲ ਜਿਹੜਾ ਕਿ ਅਕਾਲ ਪੁਰਖ ਦੀ ਮਿਹਰ ਦੇ ਨਾਲ ਬਹੁਤ ਕਾਮਯਾਬ ਹੈ, ਤੇ ਰੱਬ ਇਹਨਾਂ ਨੂੰ ਹੋਰ ਜ਼ਿਆਦਾ ਕਾਮਯਾਬੀਆਂ ਬਖਸ਼ੇ। ਮੇਰੀ ਤੇ ਇਹੀ ਅਰਦਾਸ ਹੈ। ਵੀਰ, ਤੁਸੀਂ YouTube ਚੈਨਲ ਸ਼ੁਰੂ ਕਰ ਲਿਆ, ਠੀਕ ਹੈ, ਤੁਸੀਂ ਖਾਲਸਾ ਬਣ ਗਏ, ਠੀਕ ਹੈ, ਪਰ ਮੈਂ ਤੁਹਾਡੇ ਤੋਂ ਇੱਕ ਚੀਜ਼ ਪੁੱਛਦਾ ਵੀ ਤੁਸੀਂ ਇਹ ਸਭ ਕੁਝ ਕਰਨ ਦਾ ਇੰਪੈਕਟ ਕੀ ਪਾਇਆ ਵਾ। ਤੁਹਾਨੂੰ ਕੁਝ ਦਿਹਾੜੇ ਪਹਿਲਾਂ ਇੱਕ ਬੰਦੇ ਨੇ ਸਵਾਲ ਕੀਤਾ ਗਰੂਮਿੰਗ ਗੈਂਗਸ ਦੇ ਬਾਰੇ, ਜੋ ਕਿ ਪਾਕਿਸਤਾਨੀ ਪੰਜਾਬੀ ਮੁਸਲਮਾਨਾਂ ਦੀਆਂ ਗੈਂਗਾਂ ਵਾ, ਜਿਹੜੀਆਂ ਕਿ ਗੈਂਗਸ ਆ। ਇਹ ਯੂਕੇ ਤੋਂ ਸ਼ੁਰੂ ਹੋਇਆ ਕੰਮ ਤੇ ਹੁਣ ਸਾਰੀਆਂ ਵੈਸਟਰਨ ਕੰਟਰੀਆਂ 'ਚ ਚੱਲ ਰਿਹਾ ਵਾ। ਤੇ ਇਹਨਾਂ ਦੀ ਮੇਨ ਟਾਰਗੇਟ ਜਿਹੜੀਆਂ ਨਾ, ਉਹ ਇਸ ਵਕਤ ਸਿੱਖ ਕੁੜੀਆਂ, ਆਪਣੀਆਂ ਧੀਆਂ ਭੈਣਾਂ, ਆਪਣੀਆਂ ਭਾਂਜੀਆਂ ਤੇ ਭਤੀਜੀ। ਉਸ ਬੰਦੇ ਨੇ ਤੁਹਾਨੂੰ ਗਰੂਮਿੰਗ ਗੈਂਗਸ ਦੇ ਉੱਤੇ ਵੀਡੀਓ ਬਣਾਉਣ ਲਈ ਕਿਹਾ, ਤੇ ਜੋ ਦਾਸ ਨੂੰ ਪਤਾ ਲੱਗਿਆ ਹੈ ਉਹ ਇਹ ਹੈ ਕਿ ਆਪ ਜੀ ਨੇ ਜਵਾਬ ਦਿੱਤਾ ਕਿ ਵੀਰ ਜੀ, ਅਸੀਂ ਨਾ ਹਿਸਟਰੀ ਦੇ ਰਿਲੇਟਡ ਆ, ਸਾਡੀ ਰਿਸਰਚ ਸਾਰੀ ਨਾ ਹਿਸਟਰੀ ਦੇ ਉੱਤੇ ਹੁੰਦੀ। ਸਿੰਘ, ਮੈਂ ਤੈਨੂੰ ਪੁੱਛਣਾ ਚਾਹੁੰਦਾ ਕਿ ਤੂੰ ਉਸ ਦਿਨ ਆਪਣੀਆਂ ਕੁੜੀਆਂ ਤੇ ਵੀਡੀਓ ਬਣਾਏਗਾ ਜਿਸ ਦਿਨ ਉਹ ਹਿਸਟਰੀ ਬਣ ਗਈਆਂ, ਇਤਿਹਾਸ ਬਣ ਗਈਆਂ ਕਿ ਸਿੱਖ ਕੁੜੀਆਂ ਨਾਮ ਦੀ ਵੀ ਕੋਈ ਸ਼ੈ ਇਸ ਦੁਨੀਆ ਤੇ ਹੁੰਦੀ ਸੀਗੀ। ਉਸ ਦਿਨ ਵੀਡੀਓ ਬਣਾਏਗਾ ਤੂੰ ਜਿਸ ਦਿਨ ਕਿ ਸਾਰੀਆਂ ਦੀਆਂ ਸਾਰੀਆਂ ਆਪਣੀਆਂ ਕੁੜੀਆਂ ਨੂੰ ਇਹ ਕੁੱਤੇ ਪਾਕਿਸਤਾਨੀ ਸੁੱਲੇ ਆਪਦੀਆਂ ਬੰਦੀਆਂ ਤੇ ਗੁਲਾਮ ਤੇ ਰਖੇਲ ਬਣਾ ਕੇ ਲੈ ਗਏ। ਆਪਾਂ ਬੜਾ ਕਹਿੰਦੇ ਆ ਉਹ ਜਾਤੀ ਪਾਤੀ ਨਹੀਂ ਹੈਗੀ, ਜਾਤੀ ਪਾਤੀ ਨਹੀਂ ਕਰਨੀ ਚਾਹੀਦੀ। ਅੱਜ ਤੱਕ ਕਿਸੇ ਇੱਕ ਜੱਟ ਨੇ ਆਪਦੀ ਕੁੜੀ ਦਾ ਰਿਸ਼ਤਾ ਅਰੇਂਜ ਮੈਰਿਜ 'ਚ ਦਿੱਤਾ ਕਿਸੇ ਨੌਨ ਜੱਟ ਨੂੰ, ਜਾਂ ਉਹਦੀ ਕੁੜੀ ਦਾ ਲਿਆ ਆਪਦੇ ਮੁੰਡੇ ਲਈ। ਸੋ ਆਪਾਂ ਜੱਟ ਜਿਹੜੀਆਂ ਹਮੇਸ਼ਾ ਜੱਟਾਂ ਦੀਆਂ ਕੁੜੀਆਂ ਲੱਭਦੇ ਆ। ਕੀ ਤੁਸੀਂ ਉਸ ਦਿਨ ਵੀਡੀਓ ਬਣਾਓਗੇ ਆਪਣੀਆਂ ਸਿੱਖ ਕੁੜੀਆਂ ਤੇ ਜਿਸ ਦਿਨ ਜੱਟਾਂ ਨੂੰ ਜੱਟਾਂ ਦੀਆਂ ਕੁੜੀਆਂ ਲੱਭਣ ਲਈ, ਜਿਨ੍ਹਾਂ ਨਾਲ ਆਪਾਂ ਨੂੰ ਪਿਛਲੇ 50 ਸਾਲ ਤੋਂ ਨਫ਼ਰਤ ਕਰਨ ਸਿਖਾਇਆ ਜਾਂਦਾ ਨਾ, ਉਹ ਹਿੰਦੂ, ਆਪਾਂ ਨੂੰ ਰਾਜਸਥਾਨ ਤੇ ਹਰਿਆਣਾ ਜਾਣਾ ਪਿਆ ਜੱਟਾਂ ਦੀਆਂ ਕੁੜੀਆਂ ਵਿਆਹਣ ਲਈ, ਉਸ ਦਿਨ ਤੁਸੀਂ ਵੀਡੀਓ ਬਣਾਓਗੇ, ਉਸ ਦਿਨ ਹਿਸਟਰੀ ਮਿਲ ਜੂਗਾ ਨਾ ਤੁਹਾਨੂੰ, ਹਿਸਟਰੀ ਟੌਪਿਕ। ਦੇਖ ਮੇਰੇ ਵੀਰ, ਮੈਂ ਉਹ ਰਾਖਸ਼ਸ ਨਹੀਂਗਾ ਜਿਹੜਾ ਇਹ ਕਹਿ ਰਹੇ ਆ, ਮੈਂ ਨਿਊਟਰਲ ਹਾਂ। ਮੈਨੂੰ ਇਹ ਰੀਅਲਾਈਜ਼ ਹੋਇਆ ਵਾ ਕਿ ਤੈਨੂੰ ਵਾਕਈ ਇਸ ਟੌਪਿਕ ਤੇ ਕੁਝ ਪਤਾ ਹੀ ਨਹੀਂ। ਐਂਡ ਨਾਓ ਇਜ਼ਨਟ ਦੈਟ ਅ ਸ਼ੇਮ ਕਿ ਇੰਨੇ ਪੰਜਾਬੀ ਇਨਫਲੂਐਂਸਰ ਸੋ ਕਾਲਡ ਖਾਲਸੇ ਫਿਰਦੇ ਆ ਜਿਨ੍ਹਾਂ ਨੂੰ ਇਹ ਸਾਰਾ ਪਤਾ ਵਾ, ਤੇ ਉਹਨਾਂ ਦੇ ਜਾਣਦੇ ਹੋਏ ਚੁੱਪ ਦੀ ਵਜ੍ਹਾ ਨਾਲ ਤੁਹਾਨੂੰ ਨਹੀਂ ਪਤਾ ਇਸ ਗੱਲ ਦਾ। ਸੋ ਹੁਣ ਮੈਂ ਤੁਹਾਨੂੰ ਦੱਸਦਾ ਵਾ, ਤੇ ਇੱਕ ਵਾਰ ਮੈਂ ਸਪਸ਼ਟ ਕਰਕੇ ਦੱਸ ਦਿੰਦਾ। ਪੰਜਾਬ ਸਿਆਂ, ਆਪਣੀਆਂ ਧੀਆਂ ਭੈਣਾਂ ਤੇ ਭਾਂਜੀਆਂ ਨੂੰ ਇਹ ਪਾਕਿਸਤਾਨੀ ਸੁੱਲੇ ਨਸ਼ੇ 'ਚ ਲਾ ਕੇ ਵੀਡੀਓਆਂ ਬਣਾ ਕੇ ਸੈਕਸ ਕਰਦਿਆਂ ਦੀਆਂ, ਤੇ ਬਾਅਦ 'ਚ ਉਹਨਾਂ ਨੂੰ ਆਪਦੇ ਸੈਕਸ ਗੁਲਾਮ ਬਣਾ ਰਹੇ ਆ। ਬਣਾਏਗਾ ਵੀਡੀਓ, ਚੁੱਕੇਗਾ ਆਵਾਜ਼, ਤੇ ਜਿਨ੍ਹਾਂ ਨੂੰ ਪਤਾ ਤੇ ਨਹੀਂ ਬੋਲਦੇ ਉਹਨਾਂ ਤੋਂ ਮੈਨੂੰ ਯਾਦ ਆਉਂਦੀ ਹੁਣ ਇਸ ਬੰਦੇ ਦੀ। ਇਹਦਾ ਨਾਮ ਆ ਬੌਬੀ ਖਾਲਸਾ। ਸੋ ਇਹਨੇ ਵੀ ਮਾਰਕੀਟ ਦੇ ਵਿੱਚ ਉਹ ਹੀ ਪ੍ਰੋਡਕਟ ਰਿਲੀਜ਼ ਕੀਤਾ। ਮੋਨਾ ਕੋਨਾ ਰੋਡਾ ਸੀਗਾ, ਚਲੋ ਜੀ ਬਾਣਾ ਪੰਨੇ ਆ, ਜਾਣੇ ਆ YouTube ਤੇ Instagram ਤੇ, ਬੱਲੇ ਬੱਲੇ ਹੋ ਜਾਣੀ ਹੈ। ਕੌਮ ਤੇ ਭੇਡਾਂ ਦੀ ਹੈ, ਭੇਡਾਂ ਨੇ ਪਿੱਛੇ ਲੱਗਣਾ ਅੱਜੇ ਆਂਦੇ। ਸੋ ਹੁਣ ਬੌਬੀ ਖਾਲਸਾ, ਮੈਂ ਤੇਰੇ ਤੋਂ ਆਹ ਚੀਜ਼ ਪੁੱਛਦਾ ਹਾਂ। ਕੁਝ ਦਿਨ ਪਹਿਲਾਂ ਪੰਜਾਬੀ ਜ਼ੂਜ਼ੂ ਨੇ ਇੱਕ ਵੀਡੀਓ ਪਾਈ ਸੀ, ਜਿਹੜੀ ਉਹ ਕੁੜੀ ਦਾ ਕੇਸ ਹੋਇਆ ਕੜਾ ਤੇ ਆਪਦਾ ਜਿਹੜਾ ਸ੍ਰੀ ਸਾਹਿਬ ਆ, ਇਹ ਨਹੀਂ ਸੀ ਲੈ ਕੇ ਜਾਣ ਦਿੱਤਾ ਐਗਜ਼ਾਮ ਦੇਣ ਲਈ, ਤੇ ਤੂੰ ਜ਼ੂਜ਼ੂ ਤੇ ਵੀਡੀਓ ਪਾਈ, ਤੇ ਵੀਡੀਓ ਦੀ ਸ਼ੁਰੂਆਤ ਤੇ ਤੂੰ ਬਸ ਕਹਿਤਾ ਇਹ ਬੀਜੇਪੀ ਦਾ ਬੰਦਾ, ਇਹ ਬੀਜੇਪੀ ਦਾ ਬੰਦਾ। ਮਤਲਬ ਕਿ ਸਾਰਾ ਸੋਲਵ ਹੋ ਗਿਆ ਹਨਾ, ਤੂੰ ਆਲਰੇਡੀ ਆਰਗੂਮੈਂਟ ਜਿੱਤ ਗਿਆ ਬਸ, ਆ ਥੱਪਾ ਲਾ ਕੇ ਕਿ ਉਹ ਬੀਜੇਪੀ ਦਾ ਬੰਦਾ, ਬੀਜੇਪੀ ਦਾ ਬੰਦਾ, ਏਜੰਸੀਆਂ ਦਾ ਬੰਦਾ, ਆਰਐਸਐਸ ਦਾ ਬੰਦਾ, ਮੋਦੀ ਦਾ ਦੱਲਾ। ਇਹ ਤਾਂ ਤੁਸੀਂ ਐਂ ਕਹਿੰਦੇ ਆ ਵੀ ਜਿਵੇਂ ਇਹ ਸਾਰੇ ਟੈਰਰਿਸਟ ਹੁੰਦੇ ਆ। ਉਹ ਭਰਾ, ਮੈਂ ਇੰਡੀਆ 'ਚ ਵੋਟਰ ਨਹੀਂ ਹੈਗਾ, ਮੈਂ ਕਿਸੇ ਦਾ ਸਪੋਰਟਰ ਨਹੀਂ ਹੈਗਾ, ਤੇ ਮੈਂ ਤੈਨੂੰ ਆਹ ਗੱਲ ਦੱਸ ਦਿੰਦਾ, ਬੀਜੇਪੀ ਆਰਐਸਐਸ ਕੋਈ ਟੈਰਰਿਸਟ ਆਰਗੇਨਾਈਜੇਸ਼ਨ ਨਹੀਂ ਹੈਗੀ। ਇਹਨਾਂ ਨੇ ਕੋਈ ਪਲੇਨਸ ਨਹੀਂ ਅਗਵਾ ਕੀਤੇ, ਇਹਨਾਂ ਨੇ ਕੋਈ ਬੰਬ ਨਹੀਂ ਫਟਾਏ। ਜਿਨ੍ਹਾਂ ਨੇ ਫਟਾਏ ਆ ਨਾ ਤੇਰੇ ਉਹ ਭਾਈਆਣ ਜਿਹੜੇ ਆ, ਉਹਨਾਂ ਦੇ ਬਾਰੇ ਗੱਲਾਂ ਕਰ। ਤੂੰ ਉਸ ਬੰਦੇ ਦੀ ਉਸ ਵੀਡੀਓ ਤੇ ਰਿਪਲਾਈ ਦੇਤਾ, ਪਰ ਤੂੰ ਉਹਦੀ ਨੀਸ਼ ਨਹੀਂ ਵੇਖੀ ਕਿ ਉਹਦਾ ਜਿਹੜਾ
ਮੇਨ ਕੰਮ ਆ ਉਹਦਾ ਮੁੱਦਾ ਕੀ ਆ, ਤੈਨੂੰ ਉਦੋਂ ਵੀ ਨਹੀਂ ਪਤਾ ਲੱਗਾ ਵੀ ਉਹ ਗਰੂਮਿੰਗ ਗੈਂਗਸ ਦੇ ਬਾਰੇ ਗੱਲਾਂ ਕਰਦਾ, ਜਿਹੜੀਆਂ ਆਪਣੀਆਂ ਧੀਆਂ ਭੈਣਾਂ ਜਿਹੜੀਆਂ ਉਹ ਚੁੱਕ ਕੇ ਲੈ ਕੇ ਜਾ ਰਹੇ ਕੁੱਤੇ ਪਾਕਿਸਤਾਨੀ ਸੁੱਲੇ, ਉਹਦੇ ਤੇ ਫਿਰ ਵੀ ਤੇਰੇ ਤੋਂ ਵੀਡੀਓ ਨਹੀਂ ਬਣੀ। क्यों चौपा बॉबी खालसा? चोली के पीछे क्या है, सुथन के नीचे क्या है? तू सारी वीडियो च कीता की बीजेपी दा बंदा कहता आर्टिकल 25 दिखाता ते दूजी विंग टांग पा के गल करके ते तू बस जित गया वा आर्गूमेंट भी मैं जवाब देता, ओदी किसे एक गल दा नहीं तू जवाब दिता। चल ठीक आ, ਉਹ ਗੱਲਾਂ ਛੱਡ। ਤੈਨੂੰ ਬਹੁਤ ਵੱਡੀ ਪ੍ਰੋਬਲਮ ਸੀਗੀ ਕਿ ਸਾਡੀ ਕੁੜੀ ਨੂੰ ਨਾ ਕੜਾ ਤੇ ਸਿੱਧੀ ਹਿਸਾਬ ਨਹੀਂ ਪਾਉਣ ਦਿੱਤਾ, ਸਾਡਾ ਹੱਕ ਆ, ਸਿੱਖ ਖਤਰੇ 'ਚ। ਇਹ ਤਾਂ ਐਗਜ਼ਾਮ ਸੀਗਾ, ਨਾਲ ਦੀ ਨਾਲ ਹੀ ਗਵਰਨਮੈਂਟ ਨੇ ਕਰਤਾ, ਲੈਟਰ ਦੇਤਾ, ਇਸ਼ੂ ਕਰਤਾ ਕਿ ਭਾਈ ਤੁਸੀਂ ਨਹੀਂ ਰੋਕ ਸਕਦੇ। ਪਰ ਹੁਣ ਤੂੰ ਦੱਸ ਬੌਬੀ ਸਿਆਂ ਕਿ ਉਹਨਾਂ ਕੁੜੀਆਂ ਦਾ ਕੀ ਜਿਨ੍ਹਾਂ ਨੂੰ ਇਹ ਕੁੱਤੇ ਸੁੱਲੇ ਬਾਂਦੀਆਂ ਬਣਾ ਕੇ ਕਨਵਰਟ ਕਰਕੇ ਲੈ ਕੇ ਜਾ ਰਹੇ ਆ, ਜਿਹੜੀਆਂ ਕਦੇ ਵੀ ਕੜਾ ਨਹੀਂ ਪਾਉਣਗੀਆਂ, ਕਦੇ ਵੀ ਸਿਰੀ ਸਾਹਿਬ ਨਹੀਂ ਪਾਉਣਗੀਆਂ, ਕਦੇ ਵੀ ਬਾਣਾ ਨਹੀਂ ਪਾਉਣਗੀਆਂ ਤੇ ਛਿੱਕ ਆਈ ਤੋਂ ਵਾਹਿਗੁਰੂ ਵੀ ਨਹੀਂ ਕਹਿ ਸਕਦੀਆਂ, ਯਾ ਅੱਲਾ ਜਾਂ ਯਾ ਰੱਬ ਕਹਿਣਗੀਆਂ, ਤੇ ਉਹਨਾਂ ਦੀਆਂ ਅੱਗੇ ਕੋਈ ਵੀ ਪੀੜ੍ਹੀਆਂ ਕੜਾ ਤੇ ਸ੍ਰੀ ਸਾਹਿਬ ਨਹੀਂ ਪਾਉਣਗੀਆਂ। ਉੱਥੇ ਤੂੰ ਕਿਉਂ ਨਹੀਂ ਬੋਲਦਾ? ਤੂੰ ਕੋਈ ਖਾਲਸਾ ਨਹੀਂਗਾ, ਤੂੰ ਖੱਸੀ ਆ। ਤੇ ਹੁਣ ਗੱਲ ਹੁੰਦੀ ਆ ਐਸ ਕਲੰਨ ਦੀ, ਇਹਦਾ ਨਾਮ ਆ ਜੀ ਮੱਕੜ। ਇਹਨੂੰ ਬੜਾ ਸ਼ੌਂਕ ਆ ਲੋਕਾਂ ਨੂੰ ਨਾ ਆਪਦੇ ਸ਼ੋਅ ਤੇ ਬੁਲਾ ਕੇ ਤੇ ਉਹਨਾਂ ਨਾਲ ਗੱਲਾਂ ਕਰਨ ਦਾ, ਸਵਾਲ ਕਰਦਾ, ਅਗਲੇ ਨੂੰ ਬੋਲਣ ਨਹੀਂ ਦਿੰਦਾ, ਆਪੇ ਜਵਾਬ ਦੇ ਦਿੰਦਾ। ਤੈਨੂੰ ਬੜਾ ਸ਼ੌਂਕ ਆ ਨਾ ਪਰਸਨਲ ਓਪੀਨੀਅਨ ਦੇਣ ਦਾ ਤੇ ਲੈਣ ਦਾ, ਜਰਨੈਲ ਸਿੰਘ ਬਰਾੜ ਬਾਰੇ, ਤੇਰੇ ਸੰਤ ਬਾਰੇ ਤੇ KPS ਗਿੱਲ ਬਾਰੇ ਮੈਂ ਦਿੰਨਾ ਤੈਨੂੰ ਪਰਸਨਲ ਓਪੀਨੀਅਨ। ਤੇ ਜਿਹੜੇ ਮੇਰੇ ਓਪੀਨੀਅਨ ਆ ਨਾ, ਇਹ ਪਰਸਨਲ ਨਹੀਂਗੇ, ਇਹ ਫੈਕਟ ਬੇਸਡ ਆ। ਤੇਰਾ ਸੰਤ ਜਰਨੈਲ ਸਿੰਘ ਬਰਾੜ 2% ਦਾ ਵਿਕਾਊ ਦੱਲਾ ਸੀਗਾ, ਜਿਹਨੂੰ ਪਹਿਲਾਂ ਕਾਂਗਰਸ ਨੇ ਖਰੀਦਿਆ ਤੇ ਫਿਰ ISI ਨੇ ਖਰੀਦਿਆ, ਤੇ ਉਹਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਾਇਆ, ਤੇ ਉਹ ਇੱਕ ਦਹਿਸ਼ਤਗਰਦ ਸੀਗਾ। ਤੇ ਹੁਣ ਤੂੰ ਕਹੇਂਗਾ ਨਾ ਕੋਈ ਸਬੂਤ ਨਹੀਂ ਹੈਗਾ, ਤੇ ਫਿਰ ਤਾਂ ਇਹ ਤਾਂ ਉਹੀ ਗੱਲ ਆ ਗਈ ਵੀ ਔਰੰਗਜ਼ੇਬ ਨੇ ਵੀ ਸਾਡੇ ਤੇ ਕੋਈ ਜ਼ੁਲਮ ਨਹੀਂ ਕੀਤਾ। 9ਵੇਂ ਪਾਤਸ਼ਾਹ ਦੀ ਧੌਣ ਔਰੰਗਜ਼ੇਬ ਨੇ ਆਪ ਥੋੜੀ ਲਾਈ ਸੀਗੀ, ਸਾਹਿਬਜ਼ਾਦੇ ਵੀ ਔਰੰਗਜ਼ੇਬ ਨੇ ਆਪ ਤਾਂ ਜਾ ਕੇ ਚੁਣੇ ਸੀ, ਐਵੇਂ ਤਾਂ ਹਿਟਲਰ ਨੇ ਵੀ ਕੋਈ ਜੂ ਨਹੀਂ ਮਾਰਿਆ। ਸਾਰਾ ਕੁਝ ਪਤਾ ਵਾ ਸਾਰੀ ਦੁਨੀਆ ਨੂੰ, ਦੁਨੀਆ ਪਾਗਲ ਨਹੀਂ ਗੀ, ਦੁਨੀਆ ਫੁੱਦੂ ਨਹੀਂ ਗੀ, ਕਿ ਜਰਨੈਲ ਸਿੰਘ ਬਰਾੜ ਲੀਡਰ ਸੀਗਾ ਤੇ ਉਹਦੇ ਕਹਿ ਬਿਨਾ ਉਹਦੇ ਚੇਲੇ ਪੱਤਾ ਨਹੀਂ ਸੀ ਹਿੱਲਣ ਦਿੰਦੇ, ਤੇ ਉਹ ਸਾਰਾ ਕੁਝ ਜੋ ਉਹਨੇ ਕੀਤਾ ਤੇ ਕਰਾਇਆ ਤੇ ਉਹਦੀ ਵਜ੍ਹਾ ਨਾਲ ਹੋਇਆ। ਉਹ ਸਾਰੀ ਦੁਨੀਆ ਦੇ ਸਾਰੇ ਮੁਲਕਾਂ ਦੇ ਕਾਨੂੰਨ ਦੇ ਹਿਸਾਬ ਨਾਲ ਉਹ ਇੱਕ ਦਹਿਸ਼ਤਗਰਦ ਸੀਗਾ। ਤੇ KPS ਗਿੱਲ ਜਿਹੜਾ ਵਾ, ਉਹਨੇ ਪੰਜਾਬ 'ਚ ਸਕੂਨ ਲੈ ਕੇ ਆਂਦਾ ਵਾ। ਅੱਜ ਜੋ ਪੰਜਾਬ ਹੈ ਉਹ KPS ਗਿੱਲ ਦੀ ਬਦੌਲਤ ਆ। ਤੇ ਇੱਕ ਹੋਰ KPS ਗਿੱਲ ਅੱਗੇ ਆਵੇ ਪੰਜਾਬ ਪੁਲਿਸ ਤੋਂ, ਮੈਂ ਦਰਖਾਸਤ ਕਰਦਾ ਵਾਂ, ਤਾਂ ਕਿ ਜਿਹੜੇ ਹੁਣ ਦੇ ਯੋਧੇ ਉੱਠ ਰਹੇ ਆ ਇਹਨਾਂ ਨੂੰ ਹੁਣੇ ਤੋਂ ਦੱਬਿਆ ਜਾਵੇ ਤੇ ਪੰਜਾਬ 'ਚ ਕਦੇ ਵੀ ਦੁਬਾਰਾ ਕਾਲੇ ਦਿਨ ਨਾ ਆ ਪਾਉਣ। ਸੋ ਮੱਕੜ, KPS ਗਿੱਲ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਦੂਜਾ ਸ਼ੇਰੇ ਪੰਜਾਬ ਆ। ਇਹ ਮੇਰਾ ਪਰਸਨਲ ਓਪੀਨੀਅਨ। ਦੱਸ, ਕਲੀਅਰ ਹੈ ਨਾ ਗੱਲ? ਹੁਣ ਦੱਸ, ਆਪਣੀਆਂ ਧੀਆਂ ਭੈਣਾਂ ਦੀਆਂ ਜਿਹੜੀਆਂ ਸੁੱਥਣਾ ਉਤਾਰ ਰਹੇ ਇਹ ਸੁੱਲੇ, ਇਹਨਾਂ ਦੇ ਬਾਰੇ ਕੀ ਖਿਆਲ ਆ ਤੇਰਾ? ਪਰਸਨਲ ਓਪੀਨੀਅਨ ਕੀ ਆ? ਦੇ ਮੈਨੂੰ। ਤੂੰ ਉਹ ਕੁੱਤਾ ਬੰਦਾ ਤੇ ਜਿਹੜੇ ਨੂੰ ਤੂੰ ਸੰਤ ਕਹਿਣਾ ਨਾ, ਜੇ ਤੂੰ ਆਪਦੇ ਸੰਤ ਦੇ ਰਾਜ 'ਚ ਉਹ ਕਾਂਡ ਕੀਤਾ ਹੁੰਦਾ ਨਾ ਜਿਹੜਾ ਤੂੰ ਕੀਤਾ ਵਾ, ਤੂੰ ਪਾਠ ਕਰਵਾਇਆ, ਪਾਠੀ ਤੈਨੂੰ ਕਹਿੰਦਾ ਵੀ ਮੈਂ ਤੇਰੇ ਤੋਂ ਕੋਈ ਸੇਵਾ ਨਹੀਂ ਲੈਣੀ, ਬਸ ਤੂੰ ਇਹ ਮੇਰੇ ਨਾਲ ਵਾਅਦਾ ਕਰਕੇ ਤੂੰ ਬਾਣਾ ਪਾਏਂਗਾ ਤੇ ਮੈਂ ਤੇਰੇ ਗੱਲ 'ਚ ਸਰੋਪਾ ਪਾਉਣਾ, ਜੇ ਤੂੰ ਸਵੀਕਾਰ ਕਰਦਾ ਵਾਂ ਵੀ ਤੂੰ ਅੰਮ੍ਰਿਤ ਛਕੇਂਗਾ, ਤੂੰ ਦਾੜੀ ਵਧਾਏਂਗਾ ਤੇ ਫਿਰ ਤੂੰ ਸਰੋਪਾ ਪਵਾ ਲਾ। ਤੂੰ ਉਹ ਸਰੋਪਾ ਪਵਾ ਕੇ ਤੇ ਬਾਅਦ 'ਚ ਨਾ ਅੰਮ੍ਰਿਤ ਛਕ ਕੇ ਤੇ ਆਪਦੇ ਸੰਤ ਦੇ ਦੌਰ 'ਚ ਬਚ ਜਾਂਦਾ ਤੂੰ। ਮੱਕੜ, ਤੂੰ ਮੈਨੂੰ ਕਿਤੇ ਟੱਕਰ ਗਿਆ ਨਾ, ਮੈਂ ਚਪੇੜਾ ਮਾਰ ਤੇਰਾ ਮੂੰਹ ਤੇ ਤੇਰਾ ਢੂ ਸੇਕ ਦੂੰ। ਬੋਲ ਭੈਣਾਂ ਦੇ ਸੁੱਥਣਾ ਬਾਰੇ। ਭੈਣ ਸੰਤ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਟਿੰਡਰਾਂ ਵਾਲੇ, ਚਾਚੀਆਂ ਦੇ ਯਾਰ, ਉਹਨੇ ਵੀ ਤੁਹਾਨੂੰ ਇਹੀ ਪ੍ਰੋਡਕਟ ਦਿੱਤਾ। ਉਹਨੇ ਕੀ ਦਿੱਤਾ? ਜਿਹਨੇ ਉਹਨੂੰ ਭੇਜਿਆ ਵਾ, ਖੜਾ ਕੀਤਾ, ਉਹਨਾਂ ਨੇ ਇਹ ਪ੍ਰੋਡਕਟ ਦਿੱਤਾ ਤੁਹਾਨੂੰ। ਅੰਮ੍ਰਿਤਪਾਲ ਸੰਧੂ, ਚਾਚੀਆਂ ਦਾ ਯਾਰ ਆ ਜਿਹੜਾ, ਉਹਦੇ ਢੁਮਕੇ, ਉਹਦੀਆਂ ਸਿਗਟਾਂ ਤੇ ਉਹਦੇ ਨਸ਼ੇ ਤੇ ਉਹਦੀ ਪਾਰਟੀ, ਸਾਰਾ ਦਾ ਸਾਰਾ ਮਿਡਲ ਈਸਟ ਜਾਣਦਾ ਵਾ। ਉਹਨਾਂ ਨੇ ਕੀ ਕੀਤਾ? ਉਹਨੂੰ ਕਿਹਾ ਹਾਂਜੀ ਪਾ ਬਾਣਾ, ਛਕ ਅੰਮ੍ਰਿਤ, ਤੇ ਭਾਈ ਸਾਹਿਬ ਭਾਈ ਐ ਜਿਉਂ ਫਲਾਨਾ ਧਿੰਗਾ। ਤੁਸੀਂ ਭੇਡਾਂ, ਤੁਸੀਂ ਇੰਨੀਆਂ ਭੇਡਾਂ, ਤੁਸੀਂ ਉਸ ਗੰਦੀ ਠਰਕੀ ਕੋਕ ਚੋਂ ਨਿਕਲੇ ਠਰਕੀ ਨੂੰ ਵੋਟਾਂ ਪਾ ਕੇ ਵੀ ਜਿਤਾਤਾ, ਭੇਡਾਂ ਦੀ ਕੌਮ। ਤੇ ਹੁਣ ਮੈਂ ਗੱਲ ਕਰਨੀ ਚਾਹੁੰਦਾ ਐਸ ਬਾਈ ਦੇ ਨਾਲ, ਅਨਮੋਲ ਕੁਆਤਰਾ। ਅਨਮੋਲ, ਮੈਨੂੰ ਤੇਰੀ ਨਹੀਂ ਸਮਝ ਆਉਂਦੀ ਵੀ ਤੂੰ ਕਿੱਥੋਂ ਦੀ ਖੋਤੀ ਹੈ। ਤੂੰ ਕਿਹਨੂੰ ਅਪੀਜ਼ ਤੇ ਪਲੀਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ? ਉਹ ਪਾਕਿਸਤਾਨੀ ਪੰਜਾਬੀ ਸੁੱਲੇ ਆ ਜਿਹੜੇ, ਉਹ ਤਾਂ ਤੈਨੂੰ ਸਖਤ ਨਫ਼ਰਤ ਕਰਦੇ ਆ ਕਿਉਂਕਿ ਤੂੰ ਹਿੰਦੂ ਆ, ਤੇ ਤੂੰ ਪੰਜਾਬੀ ਹਿੰਦੂ ਕਰਕੇ ਉਹ ਤੇਰੇ ਨਾਲ ਐਕਸਟਰਾ ਨਫ਼ਰਤ ਕਰਦੇ ਕਿਉਂਕਿ ਤੂੰ ਉਹਨਾਂ ਨੂੰ ਯਾਦ ਦਿਵਾਉਣਾ ਵੀ ਉਹਨਾਂ ਦੇ ਬੁੜੇ ਉਹੀ ਸੀਗੇ ਜਿਹੜੇ ਤੂੰ ਆ, ਤੇ ਛਿੱਤਰ ਖਾ ਉਹਨਾਂ ਨੇ ਕਲਮੇ ਪੜ੍ਹੇ ਸੀਗੇ। ਤੇ ਆ ਜਿਹੜੇ ਤੇਰੇ ਸਿੱਖ ਆ ਇੱਧਰਲੇ, ਇਹਨਾਂ ਲਈ ਤੂੰ ਕਿੰਨਾ ਕਾਪਣਾ ਵਾ? ਤੈਨੂੰ ਪਤਾ ਵਾ, ਮੈਨੂੰ ਪਤਾ ਵਾ, ਮੈਂ ਵੀ ਇੱਕ ਜੱਟ ਸਿੱਖ ਆ, ਮੈਨੂੰ ਪਤਾ ਵਾ ਵੀ ਅਸੀਂ ਹਿੰਦੂਆਂ ਨੂੰ ਫਰਸਟ ਕਲਾਸ ਪੰਜਾਬੀ ਨਹੀਂ ਮੰਨਦੇ। ਸਾਡਾ ਜੱਟ ਸਿੱਖਾਂ ਦਾ ਜਿਹੜਾ ਨਿੱਕਾ ਜਿਹਾ ਅਖਰੋਟ ਦੇ ਸਾਈਜ਼ ਦਾ ਦਿਮਾਗ ਆ ਨਾ, ਇਹਦੇ ਅੰਦਰ ਇੱਕ ਪੰਜਾਬੀ ਹੋਣ ਲਈ, ਇੱਕ ਫਰਸਟ ਕਲਾਸ ਪੰਜਾਬੀ ਹੋਣ ਲਈ ਤੁਹਾਨੂੰ ਇੱਕ ਜੱਟ ਸਿੱਖ ਹੋਣਾ ਪੈਣਾ, ਬਾਕੀ ਕੋਈ ਨਹੀਂ ਮਾਇਨੇ ਰੱਖਦਾ। ਇਹ ਫੈਕਟ ਆ। ਤੂੰ ਦੱਸ, ਤੂੰ ਕਿਉਂ ਨਹੀਂ ਬੋਲਦਾ ਆਪਣੀਆਂ ਭੈਣਾਂ ਦੇ ਨਾਲ ਜੋ ਹੋ ਰਿਹਾ ਉਹਦੇ ਤੇ? ਤੂੰ ਕਿਹਨੂੰ ਅਪੀਜ਼ ਕਰ ਰਿਹਾ ਵਾ ਤੇ ਤੂੰ ਕਿਹਦੇ ਤੋਂ ਡਰ ਰਿਹਾ ਵਾ? ਮੇਰੇ ਭਰਾਵੋ, ਮੇਰੀਓ ਭੈਣੋ, ਮੇਰੇ ਭਾਂਜਿਓ, ਮੇਰੀਓ ਭਾਂਜਿਓ, ਆ ਜਿੰਨਾ ਸਾਰਿਆਂ ਨਾਲ ਮੈਂ ਹੁਣੇ ਗੱਲ ਕੀਤੀ ਆ ਨਾ, ਇਹ ਉਹ ਯੋਧੇ ਨਹੀਂਗੇ ਪੰਜਾਬੀ ਜਿਹੜੇ 12
ਵਜੇ ਜਾ ਕੇ ਗਰੀਲਾ ਵਾਰਫੇਅਰ ਕਰਕੇ ਕੁੜੀਆਂ ਬਚਾਉਂਦੇ ਸੀ। ਇਹ ਉਹ ਯੋਧੇ ਆ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਿਉਂਦੇ ਜੀ ਬਹੁਤ ਕਹਿੰਦੇ ਸੀਗੇ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਐਂ ਕਰ ਦਾਂਗੇ ਤੇ ਅਸੀਂ ਓਂ ਕਰ ਦਾਂਗੇ। ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਨੂੰ ਸ਼ਹੀਦ ਕਰ ਦਿੱਤਾ ਗਿਆ, ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਕਰਤਾ ਗਿਆ, ਤੇ ਉਹਨਾਂ ਦੀ ਜਿਹੜੀ ਘਰ ਵਾਲੀ ਸੀਗੀ ਉਹਨੂੰ ਜਦੋਂ ਉਹ ਮੁਸਲੇ ਬਾਂਦੀ ਬਣਾ ਕੇ ਗੁਲਾਮ ਬਣਾ ਕੇ ਲੈ ਕੇ ਗਏ ਆਪਦੇ ਮੁਲਕ ਤੇ ਉੱਥੇ ਉਹਨੂੰ ਹੈਰਮ 'ਚ ਰੱਖਿਆ। ਹੈਰਮ ਦਾ ਮਤਲਬ ਜਾਣਦੇ ਹੋ? ਹੈਰਮ ਇੱਕ ਮਹਾਰਾਜੇ ਦਾ, ਰਾਜੇ ਦਾ, ਕਿੰਗ ਦਾ, ਐਮਪਰਰ ਦਾ, ਸੁਲਤਾਨ ਦਾ ਬਾਂਦੀਆਂ ਦਾ ਗਰੁੱਪ ਹੁੰਦਾ ਵਾ ਤੇ ਉਹਦੇ ਅੰਦਰ 300 ਬਾਂਦੀਆਂ ਵਾ, ਜਿਵੇਂ ਅਕਬਰ ਦੀਆਂ ਵੀ ਪਤਾ ਨਹੀਂ 300 ਉਹ ਹੁੰਦੀਆਂ ਸੀਗੀਆਂ ਰਖੇਲਾਂ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਘਰ ਦੀ ਨੂੰ ਸਾਰੀ ਉਮਰ ਉਹ ਸੁੱਲਿਆਂ ਨੇ ਰਖੇਲ ਬਣਾ ਕੇ ਰੱਖਿਆ ਵਾ। ਤੇ ਕਿੱਥੇ ਸੀ ਉਹ ਯੋਧੇ? ਕਿਉਂ ਨਹੀਂ ਗਏ ਲੜਨ ਤੇ ਉਹਨੂੰ ਬਚਾਉਣ? ਸੋ ਠੀਕ ਉਹਨਾਂ ਦੇ ਵਾਂਗ ਆ ਜਿੰਨੇ ਵੀ ਯੋਧੇ ਆ ਨਾ ਜਿਨ੍ਹਾਂ ਦਾ ਮੈਂ ਨਾਮ ਲਿਆਗਾ, ਇਹ ਵੀ ਕੁਛ ਨਹੀਂ ਕਰਨਗੇ ਆਪਣੀਆਂ ਧੀਆਂ ਭੈਣਾਂ ਦੇ ਬਾਰੇ। ਮਾਂ ਇਹ ਕੁਛ ਕਰਨਾ ਤੇ ਕੀ ਬੋਲਣਗੇ ਨਹੀਂ। ਜੇ ਤੁਸੀਂ ਆਪਦੇ ਆਪ ਨੂੰ ਸਿੱਖ ਕਹਿੰਦੇ ਆ ਨਾ, ਪੰਜਾਬੀ ਕਹਿੰਦੇ ਆ ਨਾ, ਤੇ ਆ ਦੋ ਚਾਰ ਜਿਹੜੇ ਖਾਲਸਾ ਕਹਿੰਦੇ ਆ, ਬੋਲੋ। ਬੌਬੀ ਤੈਨੂੰ ਜਵਾਬ ਦੇਣ ਦਾ ਬਹੁਤ ਸ਼ੌਂਕ ਆ ਨਾ, ਆ ਦੇ ਜਵਾਬ। ਹੁਣ ਜਿਹੜੀਆਂ ਮੈਂ ਆਪਣੀਆਂ ਭੈਣਾਂ ਬਾਰੇ ਗੱਲਾਂ ਕੀਤੀਆਂ ਤੇ ਤੈਨੂੰ ਜ਼ੂਜ਼ੂ ਦੇ ਚੈਨਲ ਤੋਂ ਪਤਾ ਵੀ ਐ ਹੋ ਰਿਹਾ ਵਾ, ਕਿਉਂ ਨਹੀਂ ਭੌਂਕ ਰਿਹਾ ਤੂੰ?